सो हे गाइस, गुड मॉर्निंग जी। कैसे आप सब? बढ़िया जी, बढ़िया। जय श्री राम, हर महादेव। जय श्री राम जी। सो गाइस फाइनली ਆਪਾਂ ਨਿਕਲ ਚੁੱਕੇ ਹਾਂ ਕੰਮ ਦੇ ਲਈ। ਸਾਡਾ ਫਰੈਂਡ ਹੈਗਾ ਇੱਕ ਰਾਜੂ, ਉਹ ਕਰਾ ਰਿਹਾ ਜਾਗਰਨ। ਸ਼ਨੀਵਾਰ ਨੂੰ ਜਾਗਰਨ ਹੈ, ਸੋ ਅੱਜ ਜਾ ਰਹੇ ਹਾਂ। ਥੋੜਾ ਕੰਮ ਕੁਮ ਹੈਗਾ ਵਾ ਤੇ ਜੋਤ ਲੈਣ ਵੀ ਜਾਣਾ ਭਾਜੀ। ਜੋਤ ਲੈਣ ਵੀ ਜਾਣਾ ਵਾ ਆਪਾਂ ਤੇ ਸੈਟਰਡੇ ਨੂੰ ਜਾਗਰਨ ਹੈਗਾ ਵਾ ਤੇ ਹੁਣ ਉਹਦੇ ਉਹਨਾਂ ਕੋਲ ਹੀ ਜਾ ਰਹੇ। ਫੋਨ ਆਇਆ ਸੀ ਕੋਈ ਕੰਮ ਹੈਗਾ ਵਾ ਅਰਜੈਂਟ, ਉਹਦੇ ਕਰ ਬੇਸ ਤੇ ਅਸੀਂ ਜਾ ਰਹੇ ਹਾਂ। ਉਸ ਤੋਂ ਪਹਿਲਾਂ ਇਸ ਟਾਈਮ ਸਵੇਰ ਦਾ ਟਾਈਮ ਹੋਇਆ, ਆਪਾਂ ਖਾਈਏ ਬਿਰਿਆਨੀ ਖਾਣ ਚੱਲਦੇ ਆ। ਵੈਜ ਬਿਰਿਆਨੀ ਕਿਹੜੀ? ਵੈਜ ਹਾਂ, ਕਿਉਂਕਿ ਅਸੀਂ ਵੈਜ ਹੋ ਚੁੱਕੇ ਹਾਂ। ਚਿਕਨ ਸਭ ਛੱਡਤਾ ਹੋਇਆ। ਇਹ ਖਾਂਦੇ ਨਹੀਂ ਸੀਗੇ, ਮੈਂ ਖਾਂਦਾ ਸੀਗਾ, ਮੈਂ ਛੱਡਤਾ ਹੋਇਆ ਚਿਕਨ। ਹੁਣ ਬਿਰਿਆਨੀ ਖਾਂਦੇ ਆ। ਤੁਹਾਨੂੰ ਸਿੱਧਾ ਮਿਲਦਾ ਬਿਰਿਆਨੀ ਵਾਲੀ ਰੋਡ ਤੇ ਜਾ ਕੇ ਤੁਹਾਨੂੰ ਮਿਲਦੇ ਆ ਥੋੜੀ ਦੇਰ ਤੱਕ। ਲੋ ਗਾਇਸ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਬਿਰਿਆਨੀ ਵਾਲੇ ਕੋਲ। ਲੋਕੀ ਘੂਰਦੇ ਪਤਾ ਨਹੀਂ ਕਿਉਂ ਹੈਗੇ। ਇਹ ਆ ਜੀ ਆਪਣਾ ਬਿਰਿਆਨੀ ਵਾਲਾ, ਦੀਪਕ ਵੈਜ ਬਿਰਿਆਨੀ। ਬੰਦਾ ਗੱਡੀ ਦੇ ਕੇ ਪਛਾਣ ਜਾਂਦਾ ਕਿ ਇਹਨਾਂ ਨੇ ਬਿਰਿਆਨੀ ਖਾਣੀ ਹੈ। ਵਾਈ ਫਾਈਨਲੀ ਆਪਣੀ ਆ ਗਈ ਹੈ ਬਿਰਿਆਨੀ, ਵੈਜ ਬਿਰਿਆਨੀ। ਆ ਚੈੱਕ ਕਰੋ, ਸੋਇਆਬੀਨ ਸਾਰਾ ਕੁਝ ਇਹਦੇ ਵਿੱਚ ਹੁੰਦਾ ਹੈ। ਇਹ ਆਪਣਾ ਹੈਗਾ ਦੀਪਕ ਵੈਜ ਬਿਰਿਆਨੀ। ਟੇਸਟੀ, ਮਜ਼ੇਦਾਰ, ਓਨਲੀ ਵੈਜ। ਖਾ ਕੇ ਬਹੁਤ ਜ਼ਿਆਦਾ ਮਜ਼ਾ ਆ ਗਿਆ ਹੈ ਭਾਈ। ਵਧੀਆ ਹੁੰਦੀ ਹੈ ਨਾ ਇਹਦੀ ਐਂਡ, ਪੂਰੀ ਐਂਡ। ਚਲੋ ਜੀ ਹੁਣ ਚੱਲੀਏ ਆਪਾਂ ਆਪਣੇ ਕੰਮ ਨੂੰ। ਮਾਤਾ ਦਾ ਕਾਰਡ ਆ ਗਿਆ ਜਾਗਰਨ ਦਾ। ਇਹ ਭਾਜੀ ਜਾਗਰਨ ਕਰਾ ਰਹੇ ਨੇ। ਫਾਈਨਲੀ ਗਾਇਸ ਸਾਡੀ ਹੋ ਗਈ ਸ਼ੋਪਿੰਗ। ਅਸੀਂ ਜਿਮ ਵਾਸਤੇ ਸ਼ੋਪਿੰਗ ਕਰ ਲਈ ਹੈ। ਟੀ-ਸ਼ਰਟਾਂ, ਪਜਾਮੇ, ਲੋਅਰ ਸਭ ਲੈ ਲਿਆ ਆ। ਤੇ ਅਸੀਂ ਆਏ ਸੀਗੇ ਟ੍ਰੈਂਡ ਵਾਲੇ ਕੋਲ। ਭਾਜੀ ਚਲੋ ਜੀ, ਬਹੁਤ ਗਰਮੀ ਆ। ਅਸੀਂ ਆਏ ਸੀ ਟ੍ਰੈਂਡ ਵਾਲੇ ਭਰਾ ਕੋਲ ਆਪਣੇ। ਸ਼ੋਪਿੰਗ ਕਰ ਲਈ, ਹੁਣ ਚੱਲਦੇ ਹਾਂ ਘਰ ਨੂੰ। ਆਪਾਂ ਨੂੰ ਮਾਤਾ ਜੀ ਦਾ ਕਾਰਡ ਵੀ ਆ ਗਿਆ ਜਾਗਰਨ ਦਾ। ਜਾਗਰਨ ਤੇ ਵੀ ਜਾਣਾ। ਜੈ ਮਾਤਾ दी। पन वाली आइसक्रीम क्या बोलते हैं इसको? कोन वाली आइसक्रीम को बोला 5 वाली आइसक्रीम दे दो भैया, हंसने लग गए। हाँ देखो जी, ये भाई ना खाते रहते ने, ढिड बधवाते रहते ने। हाँ कितनी देर बाद खाती ना आपा? बचपन में खाते 2 रुपए की। हाँ 5 की। अब 10 रुपए की। 10 रुपए की है, 10 रुपए की है। ਸੋ ਗਾਇਸ ਸਾਡਾ ਪਲਾਨ ਇੱਕਦਮ ਚੇਂਜ ਹੋ ਗਿਆ। ਸਾਡੇ ਪ੍ਰੇਮ ਭਰਾ ਦੀ ਟ੍ਰੇਨ ਛੁੱਟ ਗਈ ਆ। ਆਪਾਂ ਹੁਣ ਜਾਣਾ ਚੰਡੀਗੜ੍ਹ ਜਾਣਾ ਭਾਜੀ। ਹੁਣ ਆਪਾਂ ਚੰਡੀਗੜ੍ਹ ਚੜੇ। ਸਾਡਾ ਪਲਾਨ ਦਾ ਕੁਝ ਨਹੀਂ ਪਤਾ ਹੁੰਦਾ ਕਦੋਂ ਪਲਾਨ ਸਾਡਾ ਕਿੱਥੇ ਨੂੰ ਨਿਕਲਦੇ, ਕਦੀ ਪਹਾੜਾਂ ਨੂੰ, ਕਦੀ ਚੰਡੀਗੜ੍ਹ ਨੂੰ, ਕਦੀ ਕਿੱਥੇ। ਹੁਣ ਆਪਾਂ ਚੰਡੀਗੜ੍ਹ ਜਾ ਰਹੇ ਹਾਂ। ਉਹਦੀ ਹੈਗੀ ਫਲਾਈਟ ਨਾ ਮਿਸ ਹੋ ਜੇ। ਮੁੰਡੇ ਨੇ ਫਲਾਈਟ ਤੇ ਜਾਣਾ ਵਾ। ਲੋ ਜੀ ਆਪਾਂ ਪਹੁੰਚ ਚੁੱਕੇ ਹਾਂ ਸਮਰਾਲਾ ਚੌਂਕ। ਸਾਡਾ ਭਰਾ ਇੱਥੇ ਹੀ ਖੜਾ ਵਾ। ਕਿੱਥੇ ਹੈ ਇਹ ਮੁੰਡਾ? ਕਿੱਥੇ ਚੰਡੀਗੜ੍ਹ ਦੀ ਲਾਈਟਾਂ ਤੇ ਖੜੇ ਆ। ਮੇਰੇ ਕੈਮਰੇ ਤੇ ਤਾਂ ਬੱਤੀ ਹੈਂਗ ਹੋਈ ਹੈ, ਦੇਖਿਓ। ਕੈਮਰੇ 'ਚ ਹੋਈ ਗੱਲ। ਇਹ ਚੱਲ ਇੱਧਰ ਰਿਹਾ ਹੁਣ ਅਸਲੀ ਜਾਣਾ। ਉਹ ਆਪਾਂ ਨੂੰ ਇੱਦਾਂ ਲੱਗ ਰਿਹਾ ਇੱਥੇ। ਪਹੁੰਚ ਕੇ ਚੰਡੀਗੜ੍ਹ ਦੀ 40 ਸੈਕਟਰ ਦੇ ਵਿੱਚ ਅਸੀਂ ਖਾ ਰਹੇ ਹਾਂ ਰੋਲ ਖਾਣ ਜਾ ਰਹੇ ਹਾਂ। ਤੇ ਸਪੈਸ਼ਲ ਰੋਲ ਮਿਲਦਾ ਵਾ। ਚੰਡੀਗੜ੍ਹ ਆਏ ਸੀਗੇ, ਰੋਲ ਖਾਦੇ ਪਨੀਰ ਵਾਲੇ, ਵਧੀਆ ਲੱਗੇ। ਤੇ ਹੁਣ ਆਪਾਂ ਚੱਲੇ ਹਾਂ ਵਾਪਸ। ਸਾਡੀ ਟ੍ਰੇਨ ਹੋ ਗਈ ਮਿਸ, ਫਲਾਈਟ ਮਿਸ ਹੋ ਗਈ ਭਾਈ ਦੀ। ਚੰਡੀਗੜ੍ਹ ਦੇ ਹੋਣੇ ਨੇ ਪਟਨੇ। ਬਾਏ ਬਾਏ ਚੰਡੀਗੜ੍ਹ ਵਾਲੇ ਹੋ, ਬਾਏ ਬਾਏ। ਫੇਰ ਰੱਖਾਂਗੇ ਮੀਟਅਪ। ਲੋ ਗਾਇਸ
फाइनली आप पहुंच चुके हैं लुधियाने हूँ फटाफट पहुंचिए जिम क्योंकि आप जिम तो हो चुके हैं लेट फटाफट जिम पहुंचते हैं समराल चौक पहुंच चुके हैं फटाफट चलते हैं जिम जी अपना शीशा बहुत गंदा हो गया रस्ते फाइनली गाइस सोने सोने मुंडे तैयार हो गए पूरे हैं पूरा डोरा शोरा ना निकरा शोर पा के जिम पहुंच चुके हैं फाइनली गाइस आप पहुंच चुके हैं जिम तो फाइनली गाइस आप पहुंच चुके हैं जिम देखो जी कोई मैंने दिखाइयो बहुत ज़्यादा पसीना आ गया देखो ये अपना चल रहा है शेड्यूल मिक्स एक्सरसाइज था हफ्ते बाद आप करेंगे रेगुलर To be put down, it ain't your place, all this my town. If I want that shit, then I'll get it right now. I'm losing it, the noose it fits, some losing shit, a stupid myth. You choose to live or choose to dip, you choose to fight or lose your grip and lose a gift. Oh, I feel like I'm losing my mind. Is everybody in the world blind? Please, Lord, give me a sign, a sign. I feel like I'm losing my mind. Everybody in the world blind? Please, Lord, give me a sign, a sign. Yeah, there's no mercy in this world, just hunger-thirsty persons in different versions, each new update, that shit worsens. Why? Pull back the curtain and you'll see the different vermin. We all have different burdens that all seem to cause disturbance. Yo, so do me a favor, don't treat me like a neighbor. Don't need the different flavors of your problems just to savor. I've got my own issues, I need a comb to get through. Don't need to groan with you, just go get your own tissue. I feel like I'm losing my mind. Is everybody in the world blind? Please, Lord, give me a sign, a sign. I feel like I'm losing my mind. Is everybody in the world blind? Please, Lord, give me a sign, a sign. That's it, the end of the song. Next time you'll sing along. Trust me, there's nothing wrong. I just need to carry on. Cause society's a myth put there to make you sit. Listen to what they give. Don't ask questions, shut your lid. Yeah, don't ask questions. तो फाइनली गाइस जिम करना लगा रहा है पूरा प्रॉपर फेस वॉश कर लिया है हम पर चल पड़ेगा वापस आज का टाइम पूरा खत्म अपना व्लॉगिंग का जिम लग चुका है चलिए जी बाय बाय